अस्सलामु अलैकुम। तो दोस्तों क्या हाल है? ते आज ही एक ऐसे मौजूद उत्ते गल करनी है कि जिदे लोग परेशान भी ने ते फिर भी काम करी जान दे ने। मसलन यह मौजू है कि जिहड़े लोग चाहते ने कि साडी भी जिंदगी अच्छी होए ते वो अनलीगल तरीके नाल जाते ने दूसरी कंट्री ते वो बड़े हड़बे इस्तेमाल करते ने ओहदे वास्ते ओहदे वास्ते लोग डिफरेंट तरीके इस्तेमाल करते हैं। मतलब जेंट भी मौजूद होंगे ने उन्होंने दसते हैं कि तुम भाई जी इंज करो, बड़े सबज बाग थाने ने। तो अज अं तुम हकीकत दे मुतलक तेनाल डिस्कस करा। तो मेरे दोस्त ने मुहम्मद वैद साहब अपने भाई ने दोस्त ने बड़े प्यारे तो वो हो के आए ने, ठीक है। तो वो तुम दसन गए कि मसले की हालात होंगे ने, तो किंज फेस करना पैंदा है, तो किंज दी जिंदगी होंदी है। तो चलो अपने भाई ठीक हो ते उसने भाजी ते तुहानू असली हकीकत कि जिहड़ी अपनी अखां देखी सूरत हाल है वह फेस करके आए ने वह दसणगे कि जिहड़ी हकीकत दे विच होई है। मजाक नहीं कि उन्हें फेस किया, उत्थे वेख्या कि की हाल होंदे ने। बड़ा मुश्किल होंदी है सूरत हाल कि उदों वेखना, तो इंसान तो समझता कि एवें होंगी है। तो इन्होंने पूछने कि दसो वैस भाई, तो दसो अपने हाडे वेखने वाले चाहने वाले कि तुम क्यों गए हो, तो की जेन च सोच के गए हो? अस्सलाम वालेकुम एवरीवन। यार मैं की सोचना है, मैं गया इतों कोयटे, मैं इतों गया बाबा जी कोयटे, कोयटे जाके ना तो उत्थे मैं वेख्या वे सदा बहार अड्डे से काफ़ी लड़के आए ने, छुड़ियाँ लगियाँ ने, कई गोलियां लगियां ने, ठीक है। इरादा किंज बनाया तुसीं, इत्थों की इरादा क्यों बना लिया कि इत्थे जाना है? इरादा बस मजबूरियां बंदे नूं लाई जांदियां ने, ठीक हो गया। ते बंदे दे हर बंदे दी ख्वाहिश हुंदी है कि मेरी अच्छी जिंदगी जरा, ठीक हो गया, अच्छी जिंदगी। उस तों बाद जरा बिना इत्थों ते मेरे घर दे ते नहीं सलाह, कोई भी नहीं चाहता कि मेरा बच्चा जरा ना, ठीक है, मौत दे मुँह जाए। तो मैं लिहाजा जरा ना खुद फैसला किया, ठीक है। तो मैं अपने भाई मेरे हैं ईरान, वो वीजे ते ने, तो मैं ना उन्हां कोल गया, तो नाल मेरे एक लड़का भी सी। उस तो बाद जरा ना मैं कोयटे गया, कोयटे मैं काफ़ी जख्मी बंदे देखे ने जिन्होंने गोलियां लगियां कि जिन्होंने छुड़ियां लगियां ने, ठीक है ना। काफ़ी यह जे बंदे जख्मी मैं वेखे ने, तो उन्हें सानू मशवरा भी दिता है कि ना जाओ, लेकिन उस टाइम बंदे दे अंदर जरा ना एक हमाकत होंदी है, मैं होंदी है, जनून हो गया कि जाना है, कुछ लोग भी कमाते ने भी कमाना, ठीक है जी। लिहाजा फिर उत्थे सानू ठहरना पिया कोयटे होटल दे विच तीन दिन, ठीक है। तिना दिनों तो बाद जरा बिना फिर एजेंट का फोन आया सानू, पहले तो फोन नहीं थी करता ना साडा, फोन चुकता सी, असं जो फैसला किया वापस आने लगे हाँ, ठीक है। फिर उन्हें लिहाजा सानू फोन किया कि जरा बिना तुम अपना साढ़े ना राबता करो, तो फलाना फलाना बंदा तैन उतु लाई जाता है। उत्तर फिर सानू रक्षियां के पाक बहर लैके आए बुरान इलाके च, जिते ना बंदा ना बंदे की जात, काफ़ी ज्यादा ना सुनसान जगह, तो कोई पता नहीं बंदे कुछ भी होना, कोई पुछने वाला नहीं, गिछने वाला नहीं, पता ही नहीं बंदे की लाश कितने आ कितने नहीं। उतु फिर उन्हें सानू ट्रैक च पाया नौ बंद पिछली सीट से ना नाल लाया था, इंज जिमें समझ लो झूचे डके होंगे ने, ठीक है ना। लैके गया कोयटे अगे बार्डर से, बार्डर से उन्हें फिर हाँ उतु बार्डर तूरा ही जरा सानू उन्हें सेफ चढ़िया, उत्थे फिर उन्हें अंडराले से बहाया। थोड़ी जगह जाके उन्हें सानू भुख, सारी बात है कि इतने भुख भी कड़नी पैंती, प्यास भी कड़नी पैंती है, बड़ा इंतजाम होंगे वो ना। फिर सारे जो अलहमदुल्ला अल्लाह का शुक्र से कि अल्लाह की फजलो करम देना उस टाइम बंदे बर्दाश्त आ जाती है। तो काफ़ी बंदे ऐसे होंगे जो बर्दाश्त नहीं करते, आते मैं वापस जाना चाहना, फिर वो उत्थे कुटते भी ने लैके जाना, और डाले तो पाया ना रोटी शोटी उतु खाधी जिमें रब दी दें। उस तो बाद फिर मैं गया डाले के नाल, मेरे मुंडा से हमदा वो सी, उन्हें दसिया भी ये लियादा जंट नूं कि तेरा गड्डी का टायर खुलन वाला, ठीक है ना, समैल आती सी, वो आंदा नहीं खुलन वाला, उन्हें गाला शाला कड़ियाँ बस छड़िया पिछे, अभी बैठे रहे हैं वाह स्पीड च रेगिस्तान के फुल फास्ट जरा डाला ने चलाया, ठीक है। और रिम्ब जरा लथ गया, टायर लथ गया, लथ के काफ़ी बंद वजिया, काफ़ी बंदे जख्मी भी हुए हैं, तो असं डर गए सर उल्टे ना जाए, फिर उत्थे सानू रात टहनी पई रेगिस्तान के,
ਬੰਦੂਕਾਂ ਟੰਗੀਆਂ ਸਨ ਮੁੰਡੇ ਦੇ ਕਾਫੀ ਬੱਚੇ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ ਉਹਨਾਂ ਦੀ ਬੰਦੂਕਾਂ ਟੰਗੀਆਂ ਉਹ ਤੋਂ ਬਾਰਡਰ ਨਾਲ ਕ੍ਰਾਸ ਕਰਾਇਆ ਮਾਸ਼ਕਰ ਭਾਰੀ 24 ਘੰਟੇ ਲੱਗਦੇ ਨੇ 12 ਵੀ ਘੱਟ ਟਾਈਮ ਲੱਗੇ ਪੈਦਲ ਉੱਥੇ ਕੋਇਟਾ ਹਾਂ ਕਾਫੀ ਬੰਦੇ ਜਿਹੜਾ ਨਾ ਕੋਇਟਾ ਦੌਰਾਨ ਯਾਨੀ ਕਿ ਬਾਰਡਰ ਦੇ ਦਰਮਿਆਨ 'ਚ ਜਿਹੜੀ ਭਾਰੀ ਨਾ ਕਾਫੀ ਬੰਦੇ ਉੱਥੇ ਜਿਹੜਾ ਨਾ ਜ਼ਖਮੀ ਵੀ ਹੋਏ ਮੈਂ ਖੁਦ ਜ਼ਖਮੀ ਹੋਇਆ ਹਾਂ ਮੇਰੇ ਗੋਡੇ 'ਤੇ ਨਿਸ਼ਾਨ ਸੀ ਠੀਕ ਨਾ ਠੀਕ ਹੋ ਗਿਆ ਉਸ ਤੋਂ ਬਾਅਦ ਕਾਫੀ ਮੈਨੂੰ ਵੀ ਸੱਟਾਂ ਲੱਗੀਆਂ ਸਿਰ 'ਚ ਸੱਟ ਲੱਗ ਗਈ ਮੈਂ ਰਾਨ ਗਿਆ ਰਾਨ ਮੈਂ ਤਕਰੀਬਨ 2 ਮਹੀਨੇ ਰਿਹਾ ਠਹਿਰ ਗਿਆ ਸਫ਼ਰ ਕੀਤਾ ਜਾਨੀ ਕਿ ਆਪਣੇ ਬਾਈ ਦੇ ਕੋਲ ਸਟੇਅ ਕੀਤਾ ਉਸ ਤੋਂ ਬਾਅਦ ਫਿਰ ਮੈਂ ਅੱਗੇ ਦਾ ਸਫ਼ਰ ਤੈਅ ਕੀਤਾ ਅੱਗੇ ਦਾ ਸਫ਼ਰ ਇਸ ਤਰ੍ਹਾਂ ਦਾ ਸੀ ਇਹਦੋਂ ਵੀ ਖਤਰਨਾਕ ਸੀ ਜਾਨੀ ਕਿ ਪਹਾੜ ਹਨ ਪਰ ਬੜੇ ਵੱਡੇ ਪਹਾੜ ਹਨ ਉੱਥੇ ਲਾਸ਼ਾਂ ਵੀ ਦੇਖੀਆਂ ਕਾਫੀ ਨਿਜ਼ਾਮ ਦੇਖਿਆ ਬਰਫ਼ ਇੰਨੀ ਨਹੀਂ ਬਰਫ਼ ਸੀ ਬਹੁਤ ਜ਼ਿਆਦਾ ਬਰਫ਼ ਸੀ ਯਾਨੀ ਕਿ ਗੋਡਿਆਂ ਦੇ ਉੱਤੇ ਹੀ ਜਾਣਾ ਬਰਫ਼ ਸੀ ਬੋਰੀ ਵੀ ਬਰਫ਼ ਸੀ ਉਹ ਲੰਘੇ ਹਾਂ ਅਤੇ ਵਾਈ ਫਾਇਰਿੰਗ ਕਰਦੇ ਨੇ ਪੁਲਿਸ ਵਾਲੇ ਉਹਨਾਂ ਕੀਤੀ ਫੌਜੀਆਂ ਨੇ ਅਤੇ ਅਫਰਾ ਤਫਰੀ ਮੱਚ ਗਈ ਕਾਫੀ ਉੱਥੇ ਵੀ ਜ਼ਖਮੀ ਬੜੇ ਹੋਏ ਉੱਥੇ ਵੀ ਮੈਂ ਜ਼ਖਮੀ ਹੋ ਗਿਆ ਟੁਰਨ ਜੋਗਾ ਨਾ ਰਿਹਾ ਫਿਰ ਇਰਾਨ 'ਚ ਨਹੀਂ ਤੁਰਕੀ 'ਚ ਬਾਰਡਰ ਕ੍ਰਾਸ ਕਰਕੇ ਨਾ ਅੱਗੋਂ ਜਿਹੜਾ ਇਰਾਨ ਤੋਂ ਤੁਰਕੀ ਦਾ ਜਿਹੜਾ ਹੱਲ ਕੀਤਾ ਹੈ ਟੈਂਕੀ ਦਾ ਠੀਕ ਹੋ ਗਿਆ ਜੀ ਉਸ ਤੋਂ ਬਾਅਦ ਜਿਹੜਾ ਵੀ ਨਾ ਮੈਂ ਲਿਆਜ਼ਾ ਉੱਥੇ ਜ਼ਖਮੀ ਹੋਇਆ ਅੱਗੇ ਲਿਆ ਉੱਥੇ ਉਹਨੇ ਸਾਨੂੰ ਠੰਡ ਦੇ ਵਿੱਚ ਬਰਫ਼ ਦੇ ਵਿੱਚ ਜਿਹੜਾ ਨਾ ਇੱਕ ਰਾਤ ਇੱਕ ਦਿਨ ਕਢਾਇਆ ਯਾਨੀ ਕਿ ਮਰਨ ਦਾ ਮੁਕਾਮ ਆ ਗਿਆ ਆਹਲੀਆਂ ਸਮਝ ਨਹੀਂ ਯਾਨੀ ਕਿ ਉਸ ਤੋਂ ਬਾਅਦ ਜਿਹੜਾ ਵੀ ਨਾ ਆਏ ਨੇ ਡੇਂਜਰ ਪਿੱਛੇ ਏਜੰਟ ਨੂੰ ਫੋਨ ਕੀਤਾ ਹੈ ਉਹ ਆਉਂਦਾ ਤੁਹਾਨੂੰ ਏਜੰਟ ਦੇ ਅੰਦਰ ਜਿਹੜਾ ਅਗਲਾ ਏਜੰਟ ਹੈ ਉਹਨੇ ਰਾਬਤਾ ਕਰਨਾ ਉਹ ਨਾ ਆਏ ਨਾ ਜਾਣ ਛੁੱਟੇ ਨਾ ਕੋਈ ਗੱਲ ਨਾ ਕੋਈ ਬਾਤ ਫਿਰ ਉਹਨੇ ਜਿਹੜਾ ਵੀ ਨਾ ਸਾਨੂੰ ਲਿਆਦਾ ਕੋਈ ਇੱਕ ਦਿਨ ਉੱਥੇ ਠਹਿਰਾਇਆ ਫਿਰ ਉੱਥੇ ਲੈ ਗਿਆ ਸੇਫ 'ਚ ਉੱਥੇ ਪੇਮੈਂਟਾਂ ਦਿੱਤੀਆਂ ਪੇਮੈਂਟਾਂ ਕਰਾ ਕੇ ਨਾ ਅਤੇ ਸਾਨੂੰ ਇੱਕ ਦਿਨ ਇੱਕ ਫਿਰ ਉਹਨੇ ਕੱਢਿਆ ਭਾਰੀ ਰਸਤੇ ਕਿ ਜਿਹੜਾ ਨਾ ਹੁਣ ਬੋਟ ਤੱਕ ਜਾਣਾ ਉਹਨਾਂ ਝੀਲ ਝੀਲ ਕ੍ਰਾਸ ਕਰਕੇ ਅਤੇ ਤੂਫਾਨ ਜਾਣਾ ਸੀ ਉਹ ਹੋਣੀ ਸ਼ਿਪ 'ਤੇ ਅਤੇ ਸਾਡੇ ਤੋਂ ਇੱਕ ਮਹੀਨਾ ਪਹਿਲਾਂ ਉੱਥੇ ਤਕਰੀਬਨ ਸ਼ਿਪ ਡੁੱਬੀ ਅਤੇ 21 ਪਾਕਿਸਤਾਨੀ ਜਿਹੜਾ ਨਾ ਫੋਤ ਹੋਏ ਸਨ ਸ਼ਿਪ 'ਚ ਡੁੱਬ ਗਏ ਸਨ ਸ਼ਿਪ ਕਿੱਥੇ ਡੁੱਬੀ ਝੀਲ ਝੀਲ ਦੇ ਅੰਦਰ ਝੀਲ ਕਿਹੜੀ ਝੀਲ ਅਵਾਨ ਸ਼ਹਿਰ ਦੇ ਅਤੇ ਇਰਾਨ ਦੀ ਅਤੇ ਤੁਰਕੀ ਦੇ ਨਹੀਂ ਤੁਰਕੀ ਦੇ ਅੰਦਰ ਤੁਰਕੀ ਦੇ ਅੰਦਰ ਝੀਲ ਹੈ ਅਤੇ ਉਹਦੇ ਅੰਦਰ ਕ੍ਰਾਸ ਕਰਦੇ ਹਾਂ ਕ੍ਰਾਸ ਕਰਦੇ ਹਾਂ ਠੀਕ ਹੋ ਗਿਆ ਉਸ ਤੋਂ ਬਾਅਦ ਜਿਹੜਾ ਵੀ ਨਾ ਉਹਨੇ ਲਿਆਦਾ ਫਿਰ ਸਾਨੂੰ ਸਟੇਅ ਕਰਾਇਆ ਪਲੱਸ ਪੈ ਗਈ ਫਿਰ ਸਟੇਅ ਕਰਾਇਆ ਫਿਰ ਇੱਕ ਆਇਆ ਉਹਨਾਂ ਨੂੰ ਅਰਬਾਨ ਦੇ ਨੇ ਜਿਸ ਤਰ੍ਹਾਂ ਇੱਥੇ ਲਾ ਲਓ ਕਿ ਟਿਓਟਾ ਟੈਪ ਉਹ 'ਚ ਉਹਨੇ ਤਕਰੀਬਨ 70 ਬੰਦੇ ਜਿਹੜਾ ਨਾ ਛੋਟੀ ਜਿਹੀ ਗੱਡੀ ਜਿਹੜੀ ਇੱਥੇ ਹਾਈ ਐਕਸ ਟੋਯੋਟਾ ਲਾ ਲਓ ਉਹਦੇ ਤੋਂ ਵੀ ਛੋਟੀ ਹੁੰਦੀ ਹੈ ਉਹਦੇ ਵਿੱਚ ਕਿੰਨੇ ਬੰਦੇ ਤਕਰੀਬਨ 70 ਬੰਦੇ 70 ਬੰਦੇ ਜੀ ਉਹ ਗੱਡੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ 18-20 ਜੀ ਬਹਿ ਜਾਂਦੇ ਨੇ ਅਤੇ ਉਹਨਾਂ 70 ਬੰਦੇ ਅਤੇ ਵੇਖੋ ਕਿੰਝ ਸੂਰਤ ਹਾਲ ਹੁੰਦੀ ਹੈ ਅਤੇ ਕਿੰਝ ਟੈਂਕੀ ਲੱਗਦੀ ਹੈ ਕਿੰਨੇ ਸੂਰਤ ਹਾਲ ਖਰਾਬ ਹੁੰਦੀ ਹੈ ਇੰਨੇ ਮੁਸ਼ਕਲ ਫੇਸ ਕਰਨੀ ਪੈਂਦੀ ਹੈ ਗੱਲ ਮੈਂ ਸ਼ਾਰਟ ਕਰਾਂਗਾ ਉਸ ਤੋਂ ਬਾਅਦ ਜਿਹੜਾ ਵੀ ਨਾ ਦਿਆਰ ਬਾਕਰ ਦਾ ਐਤਵਾਨ ਦਾ ਸਫ਼ਰ ਹੋਇਆ ਯਾਨੀ ਕਿ ਕੰਟੇਨਰ ਆਇਆ ਸ਼ਿਪ ਰਸਤੇ ਨਾ ਕਰਿਆ ਸਕਦੀ ਸੀ ਕੰਟੇਨਰ 'ਚ ਗਏ ਬਹਿ ਕੇ ਅਸੀਂ ਡੱਕੇ ਹਾਂ ਤੰਬੂ ਲੱਗਿਆ ਠੀਕ ਨਾ ਨਾ ਸਾਹ ਲੈਣ ਦੀ ਨਾ ਉੱਥੇ ਇੱਕ ਬੰਦਾ ਵੀ ਬੇਹੋਸ਼ ਹੋ ਗਿਆ ਵਿੱਚ ਉੱਥੇ ਅਗਲੀ ਭਾਰੀ ਤਰ੍ਹਾਂ ਜਾ ਕੇ ਲਾਇਆ ਸਾਨੂੰ ਤਕਰੀਬਨ ਕੋਈ 35-35 ਕਿਲੋਮੀਟਰ ਹੋਣਾ ਕਿ ਪੈਦਲ ਸਫ਼ਰ ਕਰਨਾ ਸਾਨੂੰ ਪੈਦਲ ਕੀਤਾ 30-35 ਕਿਲੋਮੀਟਰ ਸਫ਼ਰ ਉਹ ਪੈਦਲ ਤੁਰਨਾ ਪਿਆ ਉਸ ਤੋਂ ਬਾਅਦ ਸਾਡੇ ਪੈਰਾਂ 'ਚ ਛਾਲੇ ਵੀ ਬਣੇ ਕਾਫੀ ਇੰਤਜ਼ਾਮ ਹੋ ਗਿਆ ਲੇਕਿਨ ਸ਼ੁਕਰ ਹੈ ਅੱਲਾਹ ਦਾ ਕਿ ਜਿਹੜਾ ਨਾ ਉੱਥੇ ਸਾਨੂੰ ਕੋਈ ਰਹਿਣ ਨੂੰ ਜਗ੍ਹਾ ਮਿਲ ਗਈ ਮਸਜਿਦ ਵਗੈਰਾ ਲਾ ਲਓ ਕਿਉਂਕਿ ਸੇਫ ਤਾਂ ਉੱਥੇ ਹੁੰਦੀ ਨਹੀਂ ਡਿੰਕਰ ਨਾਲ ਨਹੀਂ ਹੁੰਦਾ ਕੋਈ ਬੰਦਾ ਹੀ ਨਾਲ ਹੁੰਦਾ ਖੁਦ ਆਪਣੇ ਬਲਬੂਤੇ 'ਤੇ ਜਾਣਾ ਹੁੰਦਾ ਨਵਾਂ ਬੰਦਾ ਤਾਂ ਹੁੰਦੀ ਫਸ ਜਾਂਦਾ ਫਿਰ ਉੱਥੋਂ ਫਿਰ ਆਇਆ ਦੂਸਰੇ ਦਿਨ ਲਿੰਕਰ ਉਹਨੇ ਸਾਨੂੰ ਪਾਇਆ ਗੱਡੀ 'ਤੇ ਉਸੇ 'ਤੇ ਹੋਰ ਵੇ 'ਤੇ ਹੀ ਉਹ 70 ਬੰਦੇ ਹੀ ਅਤੇ ਉਹ ਫਿਰ ਅੱਗੇ ਦਿਆਰ ਬਕਰ ਵੱਲ ਲੈ ਗਿਆ ਦਿਆਰ ਬਕਰ ਵੱਲ ਉਹਨੇ ਕਰਿਆ ਉੱਥੇ ਜਾ ਕੇ ਤਕਰੀਬਨ ਜਿਹੜਾ ਵੀ ਨਾ ਆਪਣਾ 25 ਕਿਲੋਮੀਟਰ ਫਿਰ ਅਸੀਂ ਦਿਆਰ ਬਕਰ ਦਾ ਸਫ਼ਰ ਸ਼ਹਿਰ ਤੋਂ ਪਿੱਛੇ ਲਾਇਆ 25 ਕਿਲੋਮੀਟਰ ਫਿਰ ਕਰਕੇ ਫਿਰ ਦਿਆਰ ਬਕਰ ਗਏ ਟਰਮੀਨਲ 'ਤੇ ਫਿਰ ਉੱਥੋਂ ਜਿਹੜਾ ਨਾ ਇਸਤੰਬੂਲ ਆ ਸਾਰੀ ਸਾਡੀ ਗੇਮ ਹੋਈ ਅਤੇ ਤਕਰੀਬਨ ਮੈਂ 4 ਕੁ ਮਹੀਨੇ ਰਿਹਾ ਹੋਣਾ ਵਾ ਅਤੇ ਅੰਦਰ ਦੀ ਸਖਤੀ ਹੋ ਗਈ ਉੱਥੋਂ ਫੜੇ ਗਏ ਸੇਫ ਦੇ ਅੰਦਰੋਂ ਚੁੱਕੇ ਗਏ ਆਪਣੀ ਉੱਥੋਂ ਫਿਰ ਕੈਂਪ ਲੈ ਕੇ 1.5 ਮਹੀਨਾ ਕੈਂਪ ਰਿਹਾ ਅਤੇ ਕੈਂਪ 'ਚ ਕਾਫੀ ਜਿਹੜਾ ਨਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਖਾਣ ਪੀਣ ਪੈਣ ਦਾ ਕੈਂਪ ਦੇ ਵਿੱਚ ਕੋਈ ਛੋਲੇ ਵਾਲੀਆਂ ਪਿੰਡੀਆਂ ਲੰਮੀਆਂ ਲੰਮੀਆਂ ਨਾ ਕੱਟੀਆਂ ਠੀਕ ਹੈ ਨਾ ਉਸ ਤੋਂ ਬਾਅਦ ਬਤਾਊਂ ਇੱਥੇ ਕਿਸੇ ਖਾਧੇ ਨਹੀਂ ਹੋਣੇ ਬਤਾਊਂ ਛੋਲੇ ਵਾਲੇ ਠੀਕ ਹੈ ਨਾ ਇੱਕ ਦੋ ਦਿਨ ਰੋਟੀ ਜਿਹੜਾ ਅੱਛੀ ਆਉਂਦੀ ਸੀ ਲਿਆਦਾ 4-5 ਦਿਨ ਜਿਹੜਾ ਠੀਕ ਹੈ ਦੱਸ ਦੇਣਗੇ ਰੋਟੀ ਜਿਹੜੀ ਉੱਥੇ ਨਾ ਅਤੇ ਅਸੀਂ ਤਾਂ ਨਹਿਰੇ ਖਾਂਦੇ ਹਾਂ ਨਾ ਕਿ ਅੰਮਾ ਜੀ ਆ ਕੀ ਪਕਾਇਆ ਜੇ ਅਸੀਂ ਨਹੀਂ ਖਾਣਾ ਨਹਿਰੇ ਵੇਖਦੇ ਨੇ ਅਤੇ ਉੱਥੇ ਆਉਂਦੇ ਨੇ ਕੈਂਪ ਦੇ ਅੰਦਰ ਨਾ 4 ਰੁਪਏ ਵਾਲੀਆਂ ਭਿੰਡੀਆਂ ਅਸੀਂ ਇੱਥੇ ਉਂਝ ਭਿੰਡੀਆਂ ਨਹੀਂ ਖਾਂਦੇ ਆ 4 ਰੁਪਏ ਵਾਲੀਆਂ ਭਿੰਡੀਆਂ ਪਕਾ ਖਾਂਦੇ ਨੇ ਫਿਰ ਬਤਾਊਂ ਦੇ ਐਂਡ ਦੀ ਕੋਈ ਬ੍ਰੈਡ ਟੈਪ ਜਾਂ ਰੋਟੀਆਂ ਦਿੰਦੇ ਨੇ
ਰੋਟੀ ਮਿਲਦੀ ਨਹੀਂ ਹੈ, ਬੰਦ ਦੇ ਹਰਨ ਕੇ ਉਹ ਵੀ 100 ਰੁਪਏ ਭਿੰਡੀ ਦੇ ਐਨ ਦਾ ਸਾਲਨ, ਯਾਨੀ ਕਿ ਉਹਨਾਂ ਦੀਆਂ ਡਿਸ਼ਾਂ ਜੋ ਵੀ ਨੇ ਉਹ ਖਵਾਉਂਦੇ ਨੇ, ਤੇ ਇੱਥੇ ਹੀ ਗੁੱਜੇ ਹੁੰਦੇ ਆ ਆਪਣੇ ਹਿਸਾਬ ਨਾਲ, ਤੇ ਵੇਖੋ ਕਿੰਜ ਹੁੰਦਾ ਹਿਸਾਬ ਕਿਤਾਬ। ਆਵਾਮ ਨੂੰ ਇਹੀ ਮਸ਼ਵਰਾ ਹੈ ਕਿ ਇਹੋ ਜਿਹਾ ਕੰਮ ਨਾ ਹੀ ਕਰੇ, ਤੇ ਭਾਈ ਸਾਹਿਬ ਕਹਿੰਦੇ ਨੇ ਕਿ ਕਿਉਂਕਿ ਤੁਸੀਂ ਪਿਆਰੀ ਹੁੰਦੀ ਹੈ ਇਨਸਾਨ ਨੂੰ, ਜਾਨ ਹੈ ਤੇ ਜਹਾਨ ਹੈ, ਜਾਨ ਪੈਸੇ ਤੇ ਫਿਰ ਲੱਭ ਜਾਣੇ ਨੇ ਸੂਰਤ ਹਾਲ ਹੈ ਕਿ ਉਹ ਕਹਿੰਦੇ ਨੇ ਕਿ ਪੈਸੇ ਤੁਸੀਂ ਇੱਥੇ ਵੀ ਕਮਾ ਲਓ, ਮਿਹਨਤ ਕਰੋ, ਮਿਹਨਤ ਕਰੋਗੇ ਤੇ ਸਭ ਕੁਛ ਹਾਸਲ ਕਰ ਲਓਗੇ ਅਗਰ ਤੁਸੀਂ ਇੱਥੇ ਮਿਹਨਤ ਕਰਦੇ ਹੋ। ਲੇਕਿਨ ਜੈਂਟ ਵੀ ਕੁਛ ਹੁੰਦੇ ਨੇ, ਕੁਛ ਬੰਦੇ ਦਾ ਮਾਇੰਡ ਖਰਾਬ ਕਰ ਹਰਦੇ ਨੇ, ਕੁਛ ਬੰਦੇ ਦਾ ਆਪ ਹੀ ਵੇਖਦਾ ਲੋਕੀ ਦਿੰਦੇ ਨੇ। ਭਾਈ ਮੁਹੰਮਦ ਵੈਦ ਸਾਹਿਬ ਨਾ ਕਿ ਅਮੈਸੀ ਦੇ ਤੁਹਾਨੂੰ ਦਿੰਦੇ ਨੇ ਕਿ ਬੱਚਿਆਂ ਦੇ ਆਡਿਆਂ ਨੂੰ ਵੀ ਸੁਣਾਇਓ ਲਾਜ਼ਮੀ, ਤੇ ਭਾਈ ਜੀ ਦੱਸੋ ਇਹਨਾਂ ਨੂੰ ਕਿ ਬੱਚਿਆਂ ਨੂੰ ਭੇਜਣਾ ਚਾਹੀਦਾ ਕਿ ਨਹੀਂ। ਮੈਂ ਤੇ ਆਨਾ ਵਾ ਨੌਜਵਾਨ ਵਾਂਗ ਹੱਥੋਂ ਵੀ ਆਪਣੇ ਦੁਸ਼ਮਣ ਨੂੰ ਇਹ ਜਿਹਾ ਮਸ਼ਵਰਾ ਨਹੀਂ ਦੇਣਾ ਚਾਹੀਦਾ। ਠੀਕ ਹੋ ਗਿਆ, ਇਸ ਟਾਈਮ ਇਸਤੰਬੁਲ ਦੇ ਵੀਜ਼ੇ ਲੱਗਦੇ ਨੇ ਫੇ, ਠੀਕ ਹੈ, ਲੀਗਲ ਤਰੀਕੇ ਨਾਲ ਜਾਓ, ਜਾਣਾ ਹੈ ਵੀਜ਼ਾ ਵੀ ਜਾਓ ਲੀਗਲ ਤਰੀਕੇ ਨਾਲ ਜਾਓ। ਏਜੰਟ ਅੱਗੇ ਵੀ ਫਸਣਾ ਹੈ ਤੇ ਪੇਮੈਂਟ ਜਿਹੜਾ ਇਹਨਾਂ ਨੂੰ ਪਹਿਲੇ ਨਾ ਦਿਓ ਹੈ 3.5 ਲੱਖ, ਕਿਉਂਕਿ ਏਜੰਟ ਐਸਾ ਲੀਗਲ ਤਰੀਕੇ ਨਾਲ ਉਹਨੇ ਪੈਸੇ ਲੈ ਲੈਣੇ ਨੇ ਤੇ ਗੇਮ ਵੀ ਨਹੀਂ ਕਰਾਣੀ। ਯਾਦ ਰੱਖਿਆ ਜੀ ਕਿ ਤੁਸੀਂ ਲੀਗਲ ਤਰੀਕੇ ਨਾਲ ਜਾਓ, ਅਨਲੀਗਲ ਤਰੀਕੇ ਨਾਲ ਕਦੀ ਨਾ ਜਾਓ। ਤੇ ਇਹ ਵੀ ਆਉਂਦੇ ਨੇ ਕਹੀ ਜ਼ਿੰਦਗੀ 'ਚ ਆਪਣੇ ਦੁਸ਼ਮਣ ਜਿਹੜੇ ਨਾ ਦੁਸ਼ਮਣ, ਉਹਨਾਂ ਨੂੰ ਵੀ ਦੱਸਾਂਗੇ ਕਿ ਤੁਸੀਂ ਅਨਲੀਗਲ ਨਹੀਂ ਜਾਣਾ ਹੈ, ਲੀਗਲ ਜਾਣਾ ਹੈ, ਸਹੀ ਹੈ ਨਾ। ਅਤੇ ਅਨਲੀਗਲ ਤਰੀਕੇ ਨਾਲ ਕਦੀ ਵੀ ਆਪਣੇ ਦੁਸ਼ਮਣ ਨੂੰ ਵੀ ਕਹਾਂਗੇ ਕਿ ਕੋਈ ਦੁਸ਼ਮਣ ਹੈ ਸਾਡਾ, ਤੂੰ ਨਾ ਜਾਈ ਅਨਲੀਗਲ, ਸਹੀ ਹੈ, ਲੀਗਲ ਤਰੀਕੇ ਨਾਲ ਜਾਓ ਜਿੱਥੇ ਵੀ ਜਾਣਾ। ਉਹ ਤਾਂ ਮੈਂ ਵੀ ਕਹਿੰਦਾ ਜਾਓ, ਭੇਜਣਾ ਚਾਹੀਦਾ ਅੱਛੀ ਜ਼ਿੰਦਗੀ, ਸਾਰੇ ਤੇ ਹਾਪ ਹੁੰਦੇ ਨੇ ਹਰ ਇੱਕ ਦੇ ਕਿ ਅਸੀਂ ਜ਼ਿੰਦਗੀ ਅੱਗੇ ਵਧੀਏ। ਲੇਕਿਨ ਉਹ ਤਰੀਕੇ ਜਿਹੜੇ ਨਾ ਉਹ ਲੀਗਲ ਤਰੀਕੇ ਇਸਤੇਮਾਲ ਕਰੋ, ਅਤੇ ਭਾਈ ਮੈਸੇਜ ਵੀ ਤੁਹਾਨੂੰ ਦੇਣਦੇ ਹਨ, ਅਤੇ ਸਾਡੀ ਵੀਡੀਓ ਅੱਛੀ ਲੱਗੀ ਹੈ ਤਾਂ ਇਹਨੂੰ ਸ਼ੇਅਰ ਕਰੋ, ਤਾਂ ਕਿ ਕਈ ਮਾਵਾਂ ਦੇ ਲਾਲ ਉੱਥੇ ਵਿਚਰ ਜਾਂਦੇ ਨੇ ਅਤੇ ਮਰ ਜਾਂਦੇ ਨੇ, ਅਤਾ ਪਤਾ ਹੀ ਨਹੀਂ ਹੁੰਦਾ ਕਿੰਨੇ ਕਿੰਨੇ ਸਾਲ ਗੁਜ਼ਰ ਜਾਂਦੇ ਨੇ। ਅੱਲਾ ਦੇ ਬੰਦੇ ਉਹਨਾਂ ਦੇ ਨਾਲ ਜਿਹੜਾ ਨਾ ਮੁੰਡਾ ਸੀ ਉਹ 1.5 ਸਾਲ ਹੋ ਗਿਆ ਨਹੀਂ ਪਤਾ, ਅਨੇ ਇਹਨਾਂ ਦਾ ਕਜ਼ਨ ਵੀ ਗਿਆ ਸੀ ਅਤੇ 1.5 ਸਾਲ ਹੋ ਗਿਆ ਉਹਦਾ, ਅਤਾ ਪਤਾ ਹੀ ਨਹੀਂ ਕਿੱਥੇ ਫਿਰ ਜ਼ਿਆਦਾ ਪਿੱਛੋਂ ਮਾਂ ਪਿਓ ਦਾ ਕੀ ਹਾਲ ਹੁੰਦਾ, ਉਹ ਤੇ ਉਹ ਜਿੰਨਾ ਤੇ ਗੁਜ਼ਰਦੀ ਉਹਨਾਂ ਨੂੰ ਵੀ ਪਤਾ ਹੁੰਦਾ ਨਾ। ਅਤੇ ਇੱਥੇ ਤੇ ਜਾਣਾ ਚਾਹੀਦਾ, ਲੇਕਿਨ ਦੀਗਰ ਵੇਖੋ ਨਾ ਉੱਥੇ ਕਈ ਆਉਂਦੇ ਨੇ ਲਾਸ਼ਾਂ ਵੇਖੀਆਂ ਨੇ, ਬੜੀ ਸਿਚੁਏਸ਼ਨ ਜਿਹੜੀਆਂ ਸੂਰਤ ਹਾਲ ਉੱਥੇ ਬੜੀ ਖਰਾਬ ਹੁੰਦੀ ਹੈ ਕਿ ਉੱਥੇ ਜ਼ੁਲਮ ਉਹਨਾਂ ਨੂੰ ਕੀ ਲੱਗੇ, ਤੁਸੀਂ ਮਰਦੇ ਹੋ, ਜਿਉਂਦੇ ਹੋ, ਜ਼ਖਮੀ ਹੋ, ਉਹਨਾਂ ਕਹਿਣਾ ਕਿ ਤੁਹਾਨੂੰ ਅਸੀਂ ਪਾਰ ਕਰਾਉਣਾ, ਬਸ ਤੁਸੀਂ ਲੱਤ ਟੁੱਟ ਗਏ, ਬਾਂਹ ਜ਼ਖਮੀ ਹੋ, ਉਹਨਾਂ ਨੂੰ ਕੋਈ ਨਹੀਂ, ਉਹਨਾਂ ਨੂੰ ਪੈਸੇ ਨਾਲ ਗਰਜ਼ੇ, ਉਹ ਸਮਝੋ ਕਿ ਉਹ ਬੰਦੇ ਜ਼ਾਲਮ ਜਿਹੇ ਹੁੰਦੇ ਨੇ ਅਤੇ ਉਹ ਜ਼ੁਲਮ ਕਰਦੇ, ਉਹਨਾਂ ਨੂੰ ਪੈਸੇ ਨਾਲ ਗਰਜ਼ੇ, ਤੁਹਾਡੇ ਨਾਲ ਨਹੀਂ, ਉਹਨਾਂ ਨੇ ਕਹਿਣਾ ਕਿ ਤੁਹਾਨੂੰ ਬਸ ਅਸੀਂ ਟੈਂਕੀ ਪਾਰ ਕਰਾ ਖੜੀ, ਸਾਡਾ ਜਿਹੜਾ ਪੈਸੇ ਨਾ ਮਿਲਣੇ ਨੇ ਬਸ ਉਹਨਾਂ ਨੂੰ ਨਹੀਂ। ਅਤੇ ਅਸੀਂ ਵੀ ਕਹਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਭੇਜੋ, ਲੇਕਿਨ ਲੀਗਲ ਤਰੀਕੇ ਨਾਲ ਭੇਜਿਓ, ਅਤੇ ਸਾਡੀ ਵੀਡੀਓ ਚੰਗੀ ਲੱਗਦੀ ਹੈ ਤਾਂ ਇਹਨੂੰ ਸ਼ੇਅਰ ਕਰੋ, ਤਾਂ ਕਿ ਜਿਹੜੇ ਦੂਰ ਦੂਰ ਤੱਕ ਮੈਸੇਜ ਆਏ ਮਾਵਾਂ ਦੇ ਲਾਲਾਂ ਨੂੰ, ਨੌਜਵਾਨ ਨਸਲ ਜਿਹੜੀ ਖਾਸ ਕਰ ਜਿਹੜੀ ਟੈਂਕੀ ਦੇ ਚੱਕਰਾਂ ਦੇ ਵਿੱਚ ਦਲੀਲ ਹੁੰਦੀ ਹੈ, ਆਪਣੇ ਮਾਂ ਪਿਓ ਨੂੰ ਰੋਲਦੀ ਹੈ ਕਦ, ਅਤੇ ਉਹਨਾਂ ਨੂੰ ਕਹਿੰਦੇ ਹਾਂ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਭਾਅ ਜੀ, ਜਾਣਾ ਲੀਗਲ ਤਰੀਕੇ ਨਾਲ ਜਾਓ, ਜਾਓ ਲੀਗਲ ਤਰੀਕੇ ਨਾਲ, ਬੜੇ ਤਰੀਕੇ ਨੇ, ਥੋੜ੍ਹਾ ਕਮਾ ਲਓ ਲੇਕਿਨ ਲੀਗਲ ਨਾਲ ਜਾਓ ਨਾ। ਅਤੇ ਆਪਣੀਆਂ ਦੁਆਵਾਂ 'ਚ ਯਾਦ ਰੱਖਿਓ, ਸਾਡੇ ਚੈਨਲ ਨੂੰ ਫਾਲੋ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਅਸੀਂ ਤੁਹਾਡੇ ਨਾਲ ਚੰਗੀਆਂ ਚੰਗੀਆਂ ਵੀਡੀਓ ਸ਼ੇਅਰ ਕਰੀਏ, ਜਿਹਦੇ ਨਾਲ ਮਾਸ਼ਰੇ ਦਾ ਨਾ ਬੁਰਾਈਆਂ ਦੇ ਖਿਲਾਫ਼ ਅਸੀਂ ਐਂ ਦੀ ਵੀਡੀਓ ਬਣਾਵਾਂਗੇ ਇਨਸ਼ਾਅੱਲਾ, ਕਿ ਜਿਹੜੀ ਕੋਈ ਸਬਕ ਹਾਸਲ ਨੌਜਵਾਨ ਆਵਾਮ ਕਰੇ। ਅਸੀਂ ਵੀ ਨੌਜਵਾਨ ਹਾਂ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸਾਰੇ ਨੌਜਵਾਨ ਪਾਕਿਸਤਾਨ ਦੀ ਨਾਮ ਰੋਸ਼ਨ ਕਰਨ, ਅਤੇ ਸਾਨੂੰ ਦਿਓ ਇਜਾਜ਼ਤ, ਅੱਲਾ ਹਾਫਿਜ਼।